विद्यार्थियों, पंजाबी यूनिवर्सिटी पटियाला के कोर्स सिलेबस लिए निर्धारित किए नावल रोही बियाबान का पाठ आडियो रूप में पेश किया जा रहा है। यह नावल करमजीत कुस्सा का लिखा हुआ है और लाहौर बुक शाप लुधियाना वालों छापया गया है। नावल विचली इतराजयोग शब्दावली नू अदरवाइज ना लिया जाए, क्योंकि कई बार नावलकार पात्रां दी अते अपने भावां दी यथार्थक पेशकारी लई अजिही शब्दावली दी वरतों कर लेंदे हन तां कि नावल दे थीम दा वेग बनिया रहे। इस आडियो दा मकसद शेयर लाइक जां कमेंट बनाउणा नहीं, सगों ये विद्यार्थियों लई लोड़ींदी सहायक समगरी वजों बनाई गई है। पढ़ो अते पढ़ाओ। कांड पहला। चौंते विच बैठिया ही उन्हें आले दुआले खिलरे खपरे जूठे भांड्या नूं पोले जिहे हत्थां नाल अपने नेड़े खिच्चण दा यतन कीता। बिंदे चट्टे बीही वाले बार वल वेंदी मूँह विच तिड़के भांडे वांग बुड़बुड़ करदी पतीला मांजण लग पई। उदों ही मंजी उत्ते सुत्ती पई निक्की कुड़ी ने टियांकणा शुरू कर दिता। लत्तां बाहां मार मार उस उत्ते लई मलमल दी मैली चादर ला दित्ती। नी की सप लड़दा तेरे कुत्तिए। पतीला थाएं छड के बोझल शरीर नूं थलकाउंदिआं अते धा के मंजी वल आउंदिआं चिलकवीं वाज च आख्या, कुड़ी पहलां नालों उच्ची डांडा मारन लग पई सी। इहने कुत्ते शोर ने की लहू पीता है, तपे हुए शब्द बोलदिआं उह कुड़ी चुक लई। उदों ई कुड़ी ने लेर मारी, छेती दे के कुड़ी नूं दूसरे मोढे लाउंदिआं बाहरले बार वल तुरदिआं मचदे बोल नाल कहा, गंदी औलाद भी ना जम्मे किसी दे। भरमा पिट्टी बिंद किहड़ा अख लाउंदी है बई, लाउंदी होवे। चुल्हे कोल खिलरे पए भांडे ते वेहड़े च सवेर दा सिटलो रहिंदा गोहे दा टोकरा वेख के उहनूं होर चीह चढ़ गई। चार पंज कौड़ियां कसैलियां अंदरों होर निकल गईयां। बीही विच खड़ो के जदों उह बीही दे दोही पासी निगाह मारी, शिप दी वन्नियो सामने घर वाला मलागर सिउं आउंदा देख के उस छेती दे के मगर नूं ढिलकदी जांदी चुन्नी खिच के मूँह उत्ते कर लई। सरदार नीवी पाई लंघ गया। थम्मण के बार मूहरे न्याणे झुंबण मारी खेड रहे सन। वे गोरिया वे, जदों उस उच्चा बोल कढ के चिलकवीं आवाज मारी खेड दे न्याणिआं ने कन्न चुक लए। आ इधर, गोरे ने अगों मोढे उतां चढ़ाए अखां नूं होरी तरह नचाया ते मूँह विचों चिट दी आवाज़ कढी। मैं कहनी आ भली पत इधर आ के कुड़ी चक लै, नहीं तां तेरे नाल अज उह हो जिहड़ी ना होनी होवे। पर मुंडे ने फिर उसे तरह मोढे मारे। आ लैण दे अज तेरे पतंदर नूं भनाऊं तेरा टूहा, फिर तां उहदे मूहरे कुसकदा भी नहीं हुंदा। गोरे दी इक अख अपनी माँ विच सी, जे उह खेड दे न्याणियां कोल आउंदी तां उस खिसक जाणा सी, पर हुण उसके सलवट छड्डी। चंगा ना आ, अज छडाउणा मैं भी नहीं। थोड़े पैर होर मले, ये सोच के शायद गोरा आ के कुड़ी फड़ ही लवेगा ते वह रहिंदा कम नबेड़ लवेगी। उसनूं ना आउंदिआं देख के मिंदरों थम्मण के बार वल तुर पई। गोरा मोढे चढ़ाउंदा ते पिछल खुरी छड़प्पे जिहे मारदा ते मूँह नाल चिट चिट करदा, सगों परां नूं भज तुरिया। महेंद्रों तपदी खिजदी उसे तरह मुड़ाई। घर आ के उस कुड़ी नूं मंजी उत्ते पा के थापड़ के टिकाउणा चाहिया, पर कुड़ी पैण दी थां किलकारा मारदी बाहां चुकदी उस नूं चिचड़ी वांग चिंबड़ रही सी। अक के उस दो तीन तप्फे कुड़ी दी ढूई ते धर दित्ते। कुड़ी पहलां नालों भी उच्ची चंगिहाड़ां मारन लग पई ते महेंद्रों ने उसे तरह फुट्टे भांडे वांग अबा तबा बोलदिआं एक बार फिर बूहे च खड़ो के सिर उतली चुन्नी सूत करदिआं खेड दे न्याणिआं वल निगाह मारी। उसदे मन विच आई, गोरा एक बार हथ च आ जे गेरां फुल बना के छड्डूं औंत दे जाणे नूं। जिद्दें गोरा विचर जांदा सारा कम थाएं उलझ जांदा। जे महेंद्रों उस नूं स्कूलों आउंदे नूं फड़ के कम ला लैंदी ਤਾਂ ਉਹ ਬਾਹਰ ਖੇਡਣ ਨਾ ਭੱਜਦਾ, ਪਰ ਨੱਠਦਾ ਉਹ ਕਦੇ ਕਦੇ ਹੀ ਸੀ। ਸਕੂਲੋਂ ਆ ਕੇ ਦੂਜੇ ਨਿਆਣਿਆਂ ਦੀ ਰੀਸੇ ਉਸਦਾ ਖੇਡਣ ਨੂੰ ਜੀ ਕਰਦਾ। ਸਕੂਲੋਂ ਆਉਣ ਸਾਰ ਗੋਰਾ ਪੱਟੀ ਵਸਦਾ ਮਗਰੋਂ ਥੱਲੇ ਰੱਖਦਾ, ਕੁੜੀ ਉਸਦੀ ਢਾਕ 'ਤੇ ਪਹਿਲਾਂ ਚੜ੍ਹਾ ਦਿੰਦੇ।
ਘੰਟਾ ਡੇਢ ਘੰਟਾ ਉਹਨੂੰ ਕੁੜੀ ਖਿਡਾਉਣੀ ਪੈਂਦੀ, ਪਰ ਨਾ ਵਰਗਿਆਂ ਵਰਗੀ ਰੀ ਰੀ ਕਰਦਿਆਂ ਕਦੇ ਕੁੜੀ ਥੱਲੇ ਮਿੱਟੀ 'ਚ ਬਿਠਾ ਦਿੰਦਾ। ਜਦੋਂ ਉਸਦੀ ਮਾਂ ਤੱਤੀ ਝੰਘਾੜ 'ਚ ਆਵਾਜ਼ ਮਾਰਦੀ, ਉਹ ਤਰਬਕ ਕੇ ਕੁੜੀ ਚੁੱਕ ਲੈਂਦਾ। ਕੁੜੀ ਵੀ ਅੱਗ ਦੀ ਲਾਟ ਸੀ, ਕਲਿਹਾਰੀ ਇੰਨੀ ਸੀ ਜੇ ਰੋਣਾ ਛਿੜ ਪੈਂਦੀ ਹੱਥਾਂ ਵਿੱਚੋਂ ਮੱਛੀ ਵਾਂਗ ਤਿਲਕ ਤਿਲਕ ਪੈਂਦੀ। ਮਹਿੰਦਰੋ ਸੋਚਦੀ, ਮੇਰੀ ਲਾਤ ਤਾਂ ਇਹ ਹੈ ਹੀ ਨਹੀਂ, ਜੇ ਮੇਰੀ ਹੁੰਦੀ ਜਾ ਵੱਡੀ ਇੰਨੀ ਕੀ ਅੱਗ ਉਗਲੱਛਣੀ ਸੀ। ਜਦ ਕਦੇ ਇਹ ਬੱਚੇ ਰਿਹਾੜ ਪੈ ਜਾਂਦੇ, ਉਹ ਕੁੱਟ ਕੁੱਟ ਉਹਨਾਂ ਨੂੰ ਪਰੇ ਵਗਾਉਂਦੀ, ਪਰ ਉਹ ਉੱਚੀ ਉੱਚੀ ਲੇਰਾਂ ਮਾਰਦੇ, ਉਸਦੀ ਸਲਵਾਰ ਨੂੰ ਚਿੰਬੜਦੇ। ਉਦੋਂ ਮਲਾਗਰ ਦੇ ਘਰ ਵਾਲੀ ਕਹਿੰਦੀ, ਨੀ ਬੂਆ ਤੇਰੇ ਜਵਾਕ ਕਾਹਦੇ ਹੈ, ਨਿਰੇ ਪਟਮੇਲੀ ਹੈ। ਨਾ ਨਹੀਂ ਭੈਣੇ, ਇਹੋ ਜਿਹੇ ਜਵਾਕਾਂ ਤੋਂ ਤਾਂ ਰੱਬ ਡਰੇ। ਨਿੱਤ ਵਾਂਗ ਅੱਜ ਵੀ ਉਹ ਤੋਂ ਕਲਾਪੀ ਹੋਣ ਕਰਕੇ ਕੰਮ ਨਿਬੜਿਆ ਨਹੀਂ ਸੀ। ਰੋਜ਼ ਰਾਤ ਨੂੰ ਵੱਡੇ ਤੜਕਿਓਂ ਉੱਠਣ ਦਾ ਮਨ ਬਣਾ ਕੇ ਪੈਂਦੀ, ਪਰ ਚੰਦਰੀ ਕੁੜੀ ਉਹਨੂੰ ਸਾਹ ਨਹੀਂ ਸੀ ਲੈਣ ਦਿੰਦੀ। ਕੁੱਕੜ ਦੀ ਵਾਂਗ ਨਾਲ ਉਹ ਸੁੱਤੀ ਪਈ ਕੁੜੀ ਦੇ ਸਿਰ ਹੇਠੋਂ ਮਲਕ ਦੇਣੇ ਬਾਂਹ ਕੱਢਦੀ। ਬੋਝਲ ਸਰੀਰ ਹੋਣ ਕਾਰਨ ਬਾਣ ਦਾ ਚੌਖੜਾ ਮੰਜਾ ਯਰਕ ਜਾਂਦਾ। ਅਜੇ ਮੰਜੇ ਤੋਂ ਉੱਠ ਕੇ ਪੈਰ ਜੁੱਤੀ ਹੀ ਪਾਈ ਹੁੰਦੀ ਸੀ, ਉਦੋਂ ਹੀ ਭੜਕ ਦੇ ਕੇ ਕੁੜੀ ਦੀ ਅੱਖ ਖੁੱਲ੍ਹ ਜਾਂਦੀ। ਉਨੀ ਪੈਰੀ ਭੌਂਕੇ ਕੁੜੀ ਨੂੰ ਥਾਪੜਨ ਆ ਲੱਗਦੀ, ਨੀਂਦ ਨਾਲ ਮਧੋਲੀ ਕੁੜੀ ਟਿਕ ਜਾਂਦੀ। ਚੁੱਲ੍ਹੇ ਦੇ ਆਹਰ ਲੱਗਿਆਂ ਉਤੋਂ ਕੋਈ ਖੜਕਾ ਦੜਕਾ ਹੋ ਜਾਂਦਾ, ਕੁੜੀ ਮੰਜੇ ਉੱਤੇ ਉੱਠ ਕੇ ਬਹਿ ਜਾਂਦੀ, ਲੇਰਾਂ ਮਾਰ ਮਾਰ ਸੁੱਤੇ ਪਏ ਸਾਰੇ ਟੱਬਰ ਅਤੇ ਆਂਢੀ ਗੁਆਂਢੀ ਵੀ ਜਗਾ ਦਿੰਦੀ। ਮਹਿੰਦਰੋ ਚੁੱਲ੍ਹੇ ਵਾਲਾ ਕੰਮ ਥਾਂ ਛੱਡ ਖਿੱਚਦੀ ਖਪਦੀ, ਕੁੱਤੀਏ ਬਿੰਦ ਪੈ ਨਹੀਂ ਹੁੰਦਾ, ਹੁਣੇ ਜਾਗ ਕੇ ਤੂੰ ਜਾਣੀ ਦੀ ਸ਼ੋਪ ਕੱਤਣਾ, ਭੈੜੇ ਬੂਥੇ ਵਾਲੀ ਪੈ ਆਰਾਮ ਨਾਲ। ਕੁੜੀ ਨੂੰ ਗੋਦੀ ਚੁੱਕ ਕੇ ਚੁੱਲ੍ਹੇ ਦੇ ਕੰਮ ਆ ਲੱਗਦੀ। ਮੰਜਿਆਂ ਉੱਤੇ ਪਏ ਗੋਰੇ ਹੋਰਾਂ ਨੂੰ ਆਪਣੀ ਮਾਂ ਦੇ ਕੌੜੇ ਕੜਵੇ ਬੋਲ ਸੁਣਦੇ, ਖੋਟੀ ਕਿਸਮਤ ਵਾਲੀ, ਫੇਰ ਤਾਂ ਸਾਰੀ ਉਮਰ ਦਸੌਂਟੇ ਭੁਗਤਣੇ ਹੀ ਹੈ, ਹੁਣ ਆਰਾਮ ਨਹੀਂ ਕਰਿਆ ਜਾਂਦਾ। ਅਜੇ ਉਹ ਚਾਹ ਹੀ ਬਣਾ ਕੇ ਹਟੀ ਹੁੰਦੀ, ਗੋਰੇ ਹੋਰੀ ਉੱਠ ਖਲੋਂਦੇ। ਜੋਗਿੰਦਰ ਨੇ ਹਲ ਜੋੜਨਾ ਹੁੰਦਾ, ਉਹ ਸਾਜਰੇ ਖੇਤ ਨੂੰ ਤੁਰ ਜਾਂਦਾ। ਜੇ ਕੋਈ ਹੋਰ ਕੰਮ ਹੁੰਦਾ ਤਦ ਪਸ਼ੂਆਂ ਨੂੰ ਪੱਠੇ ਉਹ ਪਾ ਦਿੰਦਾ। ਇੰਨੇ ਚਿਰ ਨੂੰ ਉਹ ਘਰ ਦਾ ਨਿੱਕਾ ਮੋਟਾ ਕੰਮ ਕਰਦੀ, ਨਾਲ ਦੀ ਨਾਲ ਗੋਰੇ ਅਤੇ ਕੱਦੂ ਨੂੰ ਸਕੂਲ ਜਾਣ ਲਈ ਲਲਕਾਰੇ ਮਾਰਦੀ। ਪਰ ਉਹ ਐਸੇ ਪੁੱਠੇ ਗਿੱਜੇ ਸਨ ਕਿ ਬਾਹਰ ਜੰਗਲ ਪਾਣੀ ਗਏ ਹੀ ਮੁੜ ਕੇ ਨਾ ਆਉਂਦੇ। ਅਤੇ ਫਿਰ ਬਿਨਾਂ ਮੂੰਹ ਹੱਥ ਧੋਤੇ ਹੀ ਗੋਰਾ ਆਪਣੀ ਕਈ ਦਿਨਾਂ ਦੀ ਕੀਚ ਕਰੋਲੇ ਵਾਂਗ ਲਿਖੀ ਫੱਟੀ ਚੁੱਕਦਾ, ਛੋਟਾ ਕੱਦੂ ਇੱਕ ਹੱਥ ਨਾਲ ਆਪਣੀ ਢਿਲਕਦੀ ਨਿੱਕਰ ਨੂੰ ਸਹਾਰਾ ਦਿੰਦਾ ਅਤੇ ਦੂਸਰੇ ਹੱਥ ਨਾਲ ਸੱਜੀ ਬਾਂਹ ਹੇਠ ਦਿੱਤੀ ਬੋਰੀ ਨੂੰ ਬੋਚਦਾ, ਨੱਕ 'ਚੋਂ ਗਿੱਠ ਲੰਬੀ ਲਮਕਦੀ ਨਲੀ ਨੂੰ ਸੜਾਕੇ ਮਾਰਦਾ ਸਕੂਲ ਨੂੰ ਤੁਰ ਪੈਂਦਾ। ਮਹਿੰਦਰੋ ਕੰਮ ਕਰਦੀ ਫਿਰਦੀ ਉਹਨਾਂ ਦੇ ਮਗਰ ਹੋਕਰੇ ਮਾਰਦੀ, ਵੇ ਖਾਣ ਗਧਿਓ, ਟੁੱਟੇ ਹੱਥਾਂ ਵਾਲਿਓ, ਮੂੰਹ ਮੱਥਾ ਤਾਂ ਝੁਲਸ ਲਿਆ ਕਰੋ, ਕਿਉਂ ਤੁਸੀਂ ਸੂਰਾਂ ਦੇ ਹਾਲੀ ਸਕੂਲ ਨੂੰ ਭੱਜ ਲੈਂਦੇ ਹੋ। ਗੋਰਾ ਤਾਂ ਸਕੂਲ ਨੂੰ ਉਸੇ ਤਰ੍ਹਾਂ ਲਿਬੜਿਆ ਲਿਬੜਾਇਆ ਦੌੜ ਜਾਂਦਾ, ਪਰ ਕੱਦੂ ਨੂੰ ਉਹ ਹਥਲਾ ਕੰਮ ਛੱਡ ਕੇ ਧੌਣੋਂ ਫੜ ਲੈਂਦੀ। ਪਹਿਲਾਂ ਉਹਦੇ ਘੋਨੇ ਅਤੇ ਧੂੜ ਅੱਟੇ ਸਿਰ ਵਿੱਚ ਇੱਕ ਟਿਕਾਉਂਦੀ ਅਤੇ ਉਹ ਲਮਕਦੀ ਨਲੀ ਦਾ ਸੁੜਾਕਾ ਮਾਰਦਾ, ਫਿਰ ਉਹਨੂੰ ਆਪਣੇ ਵੱਲ ਘੜੀਸਦਿਆਂ ਕਹਿੰਦੀ, ਲਿਆ ਓਏ ਫੂਕਾਂ ਤੇਰੀ ਨਿੱਕਰ ਨੂੰ, ਰੁੜ ਜਾਣਾ ਧਨੇਸੋ ਜਿਹਾ ਨਾ ਹੋਵੇ ਤਾਂ, ਬੂਥਾ ਦੇਖ ਇਹਨੇ ਕੀ ਬਣਾਇਆ, ਬੱਠਲ ਜੇ ਨੇ। ਗੋਹਾ ਕੂੜਾ ਅਜੇ ਅੱਧਾ ਹੀ ਰੂੜੀ ਉੱਤੇ ਸੁੱਟਿਆ ਹੁੰਦਾ, ਉਦੋਂ ਨੂੰ ਹਾਜ਼ਰੀ ਲਿਜਾਣ ਦਾ ਮੌਕਾ ਹੋ ਜਾਂਦਾ। ਦਬਾ ਦਬ ਵਿੰਗੀਆਂ ਬੌਲੀਆਂ ਥੱਪ ਕੇ ਚਾਹ ਦੀ ਗੜਵੀ ਜਾਂ ਡੋਲਣੇ 'ਚ ਲੱਸੀ ਪਾ ਕੇ ਖੇਤ ਨੂੰ ਵਾਹੋਦਾ ਹੀ ਹੋ ਲੈਂਦੀ। ਬਹੁਤੀ ਵਾਰ ਗਿੰਦਰ ਲੱਸੀ ਵੇਖ ਕੇ ਕੁਪੱਤ ਕਰਦਾ, ਇਸੇ ਕਰਕੇ ਚਾਹ ਹੀ ਕਰਨੀ ਪੈਂਦੀ। ਇਸ ਵਕਤ ਜੇ ਕੁੜੀ ਸੁੱਤੀ ਹੁੰਦੀ ਤਾਂ ਉਸੇ ਤਰ੍ਹਾਂ ਬਾਹਰੋਂ ਜਿੰਦਾ ਲਾ ਕੇ ਤੁਰ ਜਾਂਦੀ, ਪਰ ਆਉਂਦੀ ਨੂੰ ਕੁੜੀ ਡਾਡਾ ਮਾਰਦੀ, ਤਖਤਿਆਂ ਨਾਲ ਚਿੰਬੜੀ ਇੱਕੋ ਗੱਲ ਉੱਤੇ ਦੱਬ ਦੇਈ ਜਾਂਦੀ, ਹਾਏ ਬੀਬੀ ਹਾਏ ਬੀਬੀ। ਜੇ ਰੋਟੀ ਲਿਜਾਣ ਵੇਲੇ ਕੁੜੀ ਨੂੰ ਗੋਦੀ ਚੁੱਕਦੀ ਤਾਂ ਕਦੇ ਉੱਧਰਲੀ ਢਾਕ 'ਤੇ ਕਦੇ ਉੱਧਰਲੀ ਢਾਕ 'ਤੇ ਬਦਲਦੀ, ਉਹਨੂੰ ਫਿਟਕਾਰਾਂ ਪਾਉਂਦੀ, ਬੋਝਲ ਸਰੀਰ ਨੂੰ ਘੜੀਸਦਿਆਂ ਵਾਂਗ ਖੇਤ ਪੁੱਜਦੀ। ਖੇਤੋਂ ਮੁੜਨ ਤੱਕ ਸੂਰਜ ਸਿਖਰ ਆ ਜਾਂਦਾ, ਵਿੱਚ ਦੀ ਦੋ ਤਿੰਨ ਟੋਕਰੇ ਹੋਰ ਬਾਹਰ ਵਗਾ ਆਉਂਦੀ, ਪਸ਼ੂਆਂ ਨੂੰ ਪਾਣੀ ਪਿਲਾ ਕੇ ਨਿਆਈ 'ਚ ਬੰਨਦੀ। ਇੰਨੇ ਨੂੰ ਚਾਹ ਦਾ ਮੌਕਾ ਹੋ ਜਾਂਦਾ, ਪਰ ਕੰਮ ਅਜੇ ਅੱਧਿਓਂ ਵੱਧ ਪਿਆ ਹੁੰਦਾ। ਕਈ ਵਾਰ ਤਾਂ ਇਸ ਦਸੌੜ ਵਿੱਚ ਰਾਤ ਦੇ ਵਿਛਾਏ ਬਿਸਤਰੇ,
चूड़ियां दे लाल गदोलियां वांग अखां विच वजदे, चाह दे के मुड़दी, सिर उत्ते पठियां दी भरी चुक्की आउंदी। जे कुड़ी नाल हुंदी खेत दी वाट उस लई मुल्तान दा मारूथल हो जांदी। सारे रात झंगियाड़ा मारदी कुड़ी नूं गोदी बदलदी मसां घर आ के डिगदी, बिंद झट दम मार के फिर निक्का मोटा कम समेटदी। सवेर दे गोहे कूड़े विच्चों बचिया एक अद्धा टोकरा गोरे हुरां दे स्कूलों मुड़ के आउण ते सिट के आउंदी, फिर उन्हां नूं पट्ठे कुतरन लाउंदी। जे मशीन फेरन लगदी तां न्याणियां तों चज नाल रुग ना लगदे, जे रुग धरन लगदी तां शोरां तों चज नाल मशीन ना गिड़दी। साहो साह हुई कदे रुगां वल ते कदे चक्कर वल, इहो जिहा घर अते घर वाला सहेड़न वालियां नूं मूँह आया मंदा विक्का कहिंदी। पर अज गोरा स्कूलों आउण सार रोटी चाह पी के अख बचा के बाहर दौड़ गया। उसने भज्जे जांदे गोरे नूं बथेरियां गालां दित्तियां पर उन्हें एक ना सुनी। महेंद्रों ने थोड़ा बहुता काम नबेड़न लई कुड़ी बिंद झट छोटे मुंडे कद्दू नूं फड़ा दित्ती। ਉਹ ਵੀ ਰੀਂ ਰੀਂ ਕਰਦਾ ਸੀ, ਛਿਆਂ ਕੁ ਵਰਿਆਂ ਦਾ ਹੋਣ ਕਰਕੇ ਉਸ ਤੋਂ ਕੁੜੀ ਸਾਂਭੀ ਨਹੀਂ ਸੀ ਜਾਂਦੀ। ਉਸ ਤੋਂ ਤਾਂ ਆਪਣੀ ਨਿੱਕਰ ਦਾ ਨਾਲਾ ਨਾ ਕਸਿਆ ਜਾਂਦਾ। ਸਰੀਰ ਗੁੰਮਸੁੰਮ ਹੋਣ ਕਾਰਨ ਉਹ ਆਪਣੀ ਨਿੱਕਰ ਵਿੱਚ ਹੀ ਉਲਝਿਆ ਰਹਿੰਦਾ। ਕੁੜੀ ਨੂੰ ਖੱਬੇ ਸੱਜੇ ਮੋਢੇ ਪਲਟਦਾ, ਨਾਲ ਦੀ ਨਾਲ ਨੱਕ ਦਾ ਸੁੜਕਾ ਮਾਰ ਹੀ ਜਾਂਦਾ ਸੀ। ਨਿਆਣੀ ਉਹਦੇ ਹੱਥ 'ਚ ਮਧੋਲੀ ਗਈ, ਇੱਕ ਵਾਰ ਥੱਲੇ ਡਿੱਗ ਪਈ। ਕੁੜੀ ਡਿੱਗਦਿਆਂ ਸਾਰ ਚੀਕਾਂ ਮਾਰਨ ਲੱਗ ਪਈ। ਪਹਿਲਾਂ ਉਸ ਲਮਕਦੀ ਨਲੀ ਨੂੰ ਸੜਾਕਾ ਮਾਰਿਆ, ਫੇਰ ਛੇਤੀ ਦੇ ਕੇ ਚਿੱਤੜਾਂ ਤੋਂ ਖਿਸਕਦੀ ਨੀਕਰ ਨੂੰ ਉਤਾਂਹ ਖਿੱਚਿਆ ਅਤੇ ਮਗਰੋਂ ਲੱਤਾਂ ਬਾਹਾਂ ਰੇਤੇ ਵਿੱਚ ਘਸਾ ਰਹੀ ਕੁੜੀ ਨੂੰ ਹੱਥ ਪਾਏ ਤਾਂ ਉਹ ਭੁੰਜੇ ਪਈ ਹੀ ਸੁੰਡੀ ਵਾਂਗ ਵੱਟ ਖਾਈ ਜਾਂਦੀ ਸੀ। ਨੀ ਬੀਬੀਏ, ਜਦੋਂ ਉਹਨੇ ਖੜ੍ਹਾ ਹੋ ਕੇ ਅੰਦਰ ਚੁੱਲ੍ਹੇ ਵੱਲ ਆਵਾਜ਼ ਮਾਰੀ, ਅੰਦਰੋਂ ਖੜਕੇ ਦੜਕੇ ਵਿੱਚ ਤਾਂ ਉਸਦੀ ਬੀਬੀ ਨੇ ਕੇਸਲ ਵਿੱਚ ਨਾ ਸੁਣੀ। ਉਹ ਹੋਰ ਉੱਚੀ ਰੋਣ ਵਰਗੀ ਆਵਾਜ਼ 'ਚ ਲੇਰ ਜਿਹੀ ਮਾਰੀ, ਬੀਬੀਏ ਕੁਲੀ ਤਾਂ ਲੋਈ ਜਾਂਦੀ ਹੈ, ਤੁਹਾਨੂੰ ਲੱਗ ਜੇ ਤੁਹਾਨੂੰ ਅੱਗ ਇਹੋ ਜਿਹਿਆਂ ਨੂੰ। ਥਾਂ ਥਾਂ ਸੰਭਰਨਾ ਛੱਡ ਕੇ ਬੀਹੀ ਵਾਲੇ ਬੂਹੇ ਵੱਲ ਆਉਂਦਿਆਂ ਉਹ ਮੱਚਦਿਆਂ ਕਿਹਾ, ਕੀ ਹੁੰਦਾ? ਕੌੜਾ ਖਾਣ ਸੂਰਾ ਜਿਹਾ। ਕੁੜੀ ਚੱਕ ਕੇ ਉਹਦੀ ਪਿੱਠ ਤੋਂ ਘੱਟਾ ਝਾੜਦੀ ਨੇ ਫੇਰ ਹਰਖਵੀਂ ਆਵਾਜ਼ 'ਚ ਕਿਹਾ, ਸਤੌਲੇ ਖਾਣ 'ਤੇ ਹੀ ਦੱਬਾ, ਬਿੰਦ ਕੁੜੀ ਨਹੀਂ ਖੜਾ ਹੁੰਦੀ। ਜਦੋਂ ਉਹ ਉਹਦੇ ਮਾਰਨ ਆਲੀ ਉਹ ਪਰਾਂ ਖਿਸਕ ਗਿਆ। ਫੇਰ ਨਿਆਣਿਆਂ ਦੇ ਝੁੰਡ ਵਿੱਚ ਖੇਡਦੇ ਗੋਰੇ ਨੂੰ ਦੋ ਚਾਰ ਕਹੀਆਂ ਉਹ ਅੱਗੋਂ ਮੋਢੇ ਮਾਰਨ ਲੱਗ ਪਿਆ। ਬੀਬੀ ਦੇਖ ਤਿਵੇਂ ਮੋਦੇ ਮਾਲਦਾ, ਕੱਦੂ ਨੇ ਰੇਤੇ ਦੀਆਂ ਢੇਰੀਆਂ ਬਣਾਉਂਦੇ ਨੇ ਕਿਹਾ। ਕੋਈ ਨਾ, ਦੇਖੀ ਤਾਂ ਸਹੀ, ਇਹ ਤਾਂ ਇਹਦਾ ਤਾਂ ਜੀ ਜਾਣੂ। ਬਿੰਦ ਠਹਿਰ ਕੇ ਫੇਰ ਉਹ ਕੱਦੂ ਵੱਲ ਕੁੜੀ ਉਲਾਰਦਿਆਂ ਕਿਹਾ, ਲੈ ਵੇ ਹੁਣ ਟਿੱਕੀ ਹੋਈ ਹੈ, ਕਰ ਗਈ ਚੁੱਪ, ਬਿੰਦ ਖੇਡੇ ਪਾ ਇੱਥੇ। ਮੈਂ ਤੀਤਲਾਂ, ਮੈਥੋਂ ਤਾਂ ਇਹ ਵਿਲਦੀ ਹੀ ਨਹੀਂ। ਵਿਰਜੂ ਆਪਣੀ ਕੁੜਤੀ ਦੇ ਗੁਲਾਮੇ ਨਾਲ ਚਿੰਬੜੀ ਕੁੜੀ ਨੂੰ ਤੋੜ ਕੇ ਉਸ ਕੱਦੂ ਨੂੰ ਫੜਾਇਆ। ਫੇਰ ਡੁਸਕਦੀ ਕੁੜੀ ਵੱਲ ਵਹਿੰਦਿਆਂ ਆਖਿਆ, ਖੇਡ ਪੈ ਜਾ ਬਿੰਦ ਭਰਾਵਾਂ ਪਿੱਟੀਏ, ਆਥਣੇ ਆਊ ਤੁਹਾਡਾ ਪਤੰਦਰ ਅੱਗ ਵਾਂਗੂ ਮੱਚਦਾ, ਫੇਰ ਤਾਂ ਜੀਓ ਜੀ ਮੂੰਹ 'ਚ ਮਿੱਟੀ ਪਾਲੋਂਗੇ। ਪਰ ਕੁੜੀ ਅੰਦਰ ਵੱਲ ਮੁੜਦੀ ਮਹਿੰਦਰੋ ਵੱਲ ਬਾਹਾਂ ਚੁੱਕ ਚੁੱਕ ਹੇਂ ਹੇਂ ਕਰ ਰਹੀ ਸੀ। ਮਹਿੰਦਰੋ ਨੇ ਮੋਹ ਭਿੱਜੇ ਬੋਲ ਨੂੰ ਰਤਾ ਕਰਾਰ ਲਿਆਉਂਦਿਆਂ ਕਿਹਾ, ਦੇਖ ਕਿਵੇਂ ਘੋੜੇ ਵਾਂਗੂ ਹਿਣਕਦੀ ਹੈ। ਜਿਉਂ ਹੀ ਉਹ ਅੰਦਰ ਵੜੀ ਤਾਂ ਪੱਠੇ ਕੁੱਤਰਨ ਵਾਲੇ ਪਏ ਵੇਖ ਕੇ ਫੇਰ ਬਾਹਰ ਆ ਗਈ। ਉਸਨੇ ਇੱਕ ਦੋ ਆਵਾਜ਼ਾਂ ਗੋਰੇ ਨੂੰ ਮਾਰੀਆਂ ਪਰ ਉਸ ਕੰਨ ਮੁੱਢ ਮਾਰ ਛੱਡਿਆ। ਫੇਰ ਉਹ ਉਸੇ ਤਰ੍ਹਾਂ ਗਾਲਾਂ ਦਿੰਦੀ ਖੇਡਦੇ ਨਿਆਣਿਆਂ ਵੱਲ ਗਈ। ਗੋਰਾ ਮੋਢੇ ਚੜਾਉਂਦਾ, ਮਿੱਟੀ 'ਚ ਪੈਰ ਘਸਾਉਂਦਾ, ਪਰ ਇਹਨੂੰ ਨੱਠ ਗਿਆ, ਅੱਕ ਕੇ ਘਰ ਮੁੜ ਆਈ। ਉਦੋਂ ਗੁਆਂਢਣ ਫੌਜਣ ਦਾ ਮੁੰਡਾ ਸਾਰਜੈਂਟ, ਜਿਸ ਨੂੰ ਬੱਚੇ ਸੁਖਾਲੀ ਤਰ੍ਹਾਂ ਛਲਜੈਂਟ ਹੀ ਆਖਦੇ ਸਨ, ਇਹ ਕਹਿਣ ਲੱਗ ਪਿਆ, ਓਏ ਗੋਰੇ ਦੀ ਬੀਬੀ ਮੈਸ ਵਾਂਗੂ ਤੁਰਦੀ ਹੈ। ਜਦੋਂ ਉਸ ਆਪਣੇ ਸੋਹਣੇ ਮੂੰਹ 'ਤੇ ਡੇਲਿਆਂ ਵਰਗੀਆਂ ਕਵਰੀਆਂ ਅੱਖਾਂ ਨਚਾਈਆਂ ਤਾਂ ਦੂਸਰੇ ਬੱਚੇ ਤਿੜ ਤਿੜ ਕਰਕੇ ਹੱਸ ਪਏ। ਸਾਰਜੈਂਟ ਨੇ ਪਰੇ ਖਲੋਤੇ ਗੋਰੇ ਵੱਲ ਵੇਖਿਆ, ਜਿਹੜਾ ਲੱਤਾਂ ਬਾਹਾਂ ਛੰਡ ਰਿਹਾ ਸੀ ਜਿਵੇਂ ਮੱਖ ਲੜਦੀ ਹੋਵੇ। ਉਹ ਫੇਰ ਤੁੜਕਿਆ, ਉਹ ਸੱਚੀ ਸੂਣ ਵਾਲੀ ਮੈਂ ਵਾਂਗੂ ਤੁਰਦੀ ਹੈ, ਵੱਡਾ ਸਾਰਾ ਤਾਂ ਢਿੱਡ ਹੈ, ਢਿੱਡਲ ਜੀ ਤਾਂ ਹੈਗੀ ਹੈ। ਮਲਾਗਰ ਦੇ ਭਤੀਜੇ ਮਿੰਟੂ ਨੇ ਬੁੱਲਾਂ ਨੂੰ ਬਣਾ ਸਵਾਰ ਕੇ ਮੀਚਦਿਆਂ ਕਿਹਾ ਅਤੇ ਫਿਰ ਥੁੱਕਿਆ, ਕੀ ਹੈ ਬਈ ਸੂਣ ਵਾਲੀ ਹੋਈ ਹੋਵੇ। ਨਿਆਣੇ ਫੇਰ ਹੱਸ ਪਏ।
ਉਹ ਅੱਜ ਸਾਰੇ ਹਾਸੜ ਵਿੱਚ ਹੀ ਸਨ। ਪੰਜ ਸੱਤ ਘਰ ਛੱਡ ਕੇ ਖੱਬੀ ਬੀਹੀ ਉੱਤੇ ਰਹਿੰਦੇ ਟਾਹਲੀਆਂ ਵਾਲੇ ਸਾਧੂ ਦੇ ਵੱਡੇ ਮੁੰਡੇ ਮੀਤੇ ਨੇ ਆਪਣੇ ਵੱਲ ਆ ਰਹੇ ਗੋਰੇ ਵੱਲ ਇਉਂ ਲੱਤਾਂ ਜਿਹੀਆਂ ਖਿਲਾਰ ਕੇ ਮੂੰਹ ਖੋਲ੍ਹਿਆ ਜਿਵੇਂ ਪਸ਼ੂ ਗਾਰ ਵਿੱਚ ਲਿਟਦਾ ਹੋਵੇ। ਓਏ ਗੋਰਿਆ ਓਏ, ਛਲ ਮਿੰਟ ਤੇ ਮਿੰਟੂ ਤੈਨੂੰ। ਫਿਰ ਨਿਆਣਿਆਂ ਵੱਲ ਜੀਭ ਕੱਢ ਕੇ ਝਾਕਿਆ, ਦੱਸਦਿਆਂ ਦੱਸ ਦੇ ਓਏ ਦੱਸ ਦੇ, ਵੱਡਾ ਆਇਆ ਗੋਰਾ ਜਾਣੀ ਸਾਡੇ ਤੇ ਥਾਣੇਦਾਰ ਲੱਗਿਆ। ਸਾਰਜੈਂਟ ਨੇ ਬੋਲ ਵਿਗਾੜ ਕੇ ਮਿੰਟੂ ਵੱਲ ਮੂੰਹ ਕੀਤਾ, ਹੈ ਕਿ ਨਾ ਬਈ ਮਿੰਟੂ, ਕੀ ਦੱਸੇਗਾ ਤੂੰ ਇਹ ਪੋਪਲਾ ਜਿਹਾ। ਮਿੰਟੂ ਨੇ ਉਸ ਨੂੰ ਬੂਰਾ ਚੁੱਕਿਆ। ਗੋਰੇ ਨੇ ਸਾਧੂ ਦੇ ਮੁੰਡੇ ਦੀ ਗੱਲ ਸੁਣ ਲਈ ਸੀ। ਉਸ ਨੇੜੇ ਆ ਕੇ ਸਿਆਣਾ ਬਿਆਣਾ ਬਣਦਿਆਂ ਰੋਹਬ ਨਾਲ ਪੁੱਛਿਆ, ਕੀ ਕਹਿੰਦੇ ਸੀ ਇਹ? ਸਾਧੂ ਦੇ ਮੁੰਡੇ ਤੋਂ ਪਹਿਲਾਂ ਹੀ ਸਾਰਜੈਂਟ ਬੋਲ ਉੱਠਿਆ, ਗੋਰਿਆ ਇਹੀ ਕਹਿੰਦੇ ਸੀ ਵੀ ਤੇਰੀ ਬੀਬੀ ਸੂਣ ਵਾਲੀ ਮੈਸ ਹੈ। ਕਦੋਂ ਏ? ਸਾਧੂ ਦਾ ਮੁੰਡਾ ਭਮੱਤਰ ਗਿਆ, ਮੈਂ ਕਦੋਂ? ਇਹੀ ਆਉਂਦੇ ਸੀ, ਇਹਨੇ ਹੀ ਆਖਿਆ ਗੋਰਿਆ। ਮਿੰਟੂ ਨੇ ਵੀ ਧੂੜ 'ਚ ਟੱਟੂ ਰਲਾ ਦਿੱਤਾ। ਸਾਧੂ ਦਾ ਮੁੰਡਾ ਇਸ ਰਾਠ ਰੌਲੇ ਵਿੱਚ ਆਪਣੀ ਸਫਾਈ ਨਾ ਪੇਸ਼ ਕਰ ਸਕਿਆ। ਤੇਰੀ ਉਹ ਮਾਂ ਦੀ, ਕਹਿ ਕੇ ਗੋਰਾ ਸਾਧੂ ਦੇ ਮੁੰਡੇ ਨੂੰ ਚਿੰਬੜ ਗਿਆ। ਸਾਧੂ ਦਾ ਮੁੰਡਾ ਅੱਗੋਂ ਬਾਂਹ ਡਾਹ ਕੇ ਸਿਰ ਦਾ ਬਚਾਅ ਕਰਦਾ, ਨਾਲ ਦੀ ਨਾਲ ਤੇਰੀ ਭੈਣ ਦੀ ਇਹਨੇ ਆਖਿਆ। ਪਰ ਗੋਰੇ ਨੇ ਤੱਤੇ ਤਾਂ ਸਾਧੂ ਦੇ ਮੁੰਡੇ ਨੂੰ ਮਿੱਟੀ 'ਚ ਚੰਗਾ ਮਧੋਲਿਆ, ਉਸਦਾ ਕਈ ਥਾਂ ਤੋਂ ਝੱਗਾ ਪਾਟ ਗਿਆ। ਸਾਧੂ ਦਾ ਛੋਟਾ ਮੁੰਡਾ ਆਪਣੇ ਭਰਾ ਦੀ ਹਮਾਇਤ ਕਰਾਉਣ ਲੱਗਿਆ ਤਾਂ ਸਾਰਜੈਂਟ ਅਤੇ ਮਿੰਟੂ ਨੇ ਉਹਨੂੰ ਲੱਤਾਂ ਤੋਂ ਫੜ ਕੇ ਘੜੀਸ ਲਿਆ। ਇੰਨੇ ਨੂੰ ਸਾਧੂ ਦੀ ਤੀਵੀਂ ਨਿਆਣਿਆਂ ਦਾ ਰੌਲਾ ਸੁਣ ਕੇ ਬਾਹਰ ਨਿਕਲੀ। ਅਲੀ ਅਲੀ ਕਰਦਿਆਂ ਉਹਨੇ ਬਿਨ ਪੁੱਛਿਆਂ ਹੀ ਗੋਰੇ ਦੀ ਧੌਣ ਵਿੱਚ ਦੋ ਤਿੰਨ ਜੜੀਆਂ। ਗੋਰੇ ਨੇ ਚੰਗਿਆੜੇ ਵਾਂਗ ਪਰੇ ਹੁੰਦਿਆਂ ਟੱਲੀ ਵਰਗੀ ਆਵਾਜ਼ 'ਚ ਕਿਹਾ, ਪਹਿਲਾਂ ਪੁੱਛ ਤਾਂ ਲੈ ਇਹਨੂੰ ਇਹ ਕੀ ਕਹਿੰਦਾ ਮੈਨੂੰ। ਕਹਿੰਦਾ ਤੈਨੂੰ ਵੱਡੇ ਲਾਟ ਨੂੰ। ਨਾਸਾਂ ਫੈਲਾਉਂਦਿਆਂ ਸਾਧੂ ਦੀ ਤੀਵੀਂ ਗੱਜੀ। ਉਹ ਬੀਹੀ 'ਚ ਖੜੋਤਿਆਂ ਹੀ ਆਲੇ ਦੁਆਲੇ ਦੇ ਲੋਕਾਂ ਨੂੰ ਬਾਹਾਂ ਮਾਰ ਮਾਰ ਇਕੱਠੇ ਕਰਦਿਆਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਹੈਂ ਕਿਵੇਂ ਝੋਟੇ ਵਾਂਗੂ ਢਾਈ ਬੈਠਾ ਸੀ, ਘਰੇ ਹੀ ਗਿੱਜਿਆ ਹੋਵੇਂਗਾ, ਮੈਂ ਤਾਂ ਜੂੰਡੇ ਜੇ ਪੱਟ ਕੇ ਹੱਥ 'ਚ ਫੜਾ ਦੂੰ। ਕਿਵੇਂ ਕੁੜੇ? ਉਸਦਾ ਸਾਹ ਚੜ੍ਹ ਗਿਆ ਸੀ। ਫੜਾ ਦੂੰ ਬਈ, ਪਹਿਲਾਂ ਪੁੱਛ ਤਾਂ ਲੈ ਇਹਨੂੰ ਪਤੰਦਰ ਨੂੰ। ਜਦੋਂ ਗੋਰੇ ਨੇ ਭਮੱਤਰਦਿਆਂ ਪਤੰਦਰ ਕਿਹਾ ਤਾਂ ਉਹ ਉਸਨੂੰ ਫੇਰ ਬਘਿਆੜੀ ਵਾਂਗ ਚਾਰੇ ਖੁਰ ਚੁੱਕ ਕੇ ਪੈ ਗਈ। ਪਤੰਦਰ ਹੋ ਤੇਰਾ, ਨਾਲੇ ਤੇਰੀ ਮਾਂ ਦਾ, ਗਿੱਠ ਗਿੱਠ ਦੀ ਜ਼ਬਾਨ ਲੱਗੀ ਹੈ, ਉਰੇ ਹੋ ਮਾਰ ਮਾਰ ਚਪੇੜਾਂ ਭੰਨਾ ਤੇਰਾ ਮੂੰਹ, ਜਿਹੜਾ ਬਰਾਸ਼ਾਂ ਤਾਂ ਹੀ ਪਾਟਿਆ, ਮਾਰ ਕੇ ਵਿਖਾ ਤੂੰ ਗੋਰਾ ਚਿਪਿਆ ਨਹੀਂ। ਅਤੇ ਫੇਰ ਇਸ ਪੈਂਦੀ ਕੜਮਸ ਵਿੱਚ ਮਹਿੰਦਰੋ ਕੁੜੀ ਚੁੱਕੀ ਬਾਹਰ ਨਿਕਲੀ। ਸਾਧੂ ਦੀ ਤੀਵੀਂ ਉਵੇਂ ਬਾਹਾਂ ਮਾਰਦੀ ਅਤੇ ਗੱਜਦੀ ਉਹਦੇ ਵੱਲ ਗਈ। ਉਸ ਕੋਲ ਇੱਕ ਤੋਂ ਵਾਢਿਓਂ ਸਾਰੀ ਕਹਾਣੀ ਦੱਸਦਿਆਂ ਉਸ ਦੋ ਚਾਰ ਹੋਰ ਗੁਆਂਢੀ ਵੀ ਸੱਦ ਲਏ। ਗੋਰੇ ਦੀ ਬੀਬੀ ਪਹਿਲਾਂ ਤਬੀ ਪਈ ਸੀ। ਉਸ ਗੜਕਵੀਂ ਆਵਾਜ਼ ਵਿੱਚ ਗੋਰੇ ਨੂੰ ਦੋ ਚਾਰ ਕੌੜੀਆਂ ਕਸੈਲੀਆਂ ਆਖੀਆਂ। ਅਤੇ ਫੇਰ ਜਦੋਂ ਸਾਧੂ ਦੀ ਤੀਵੀਂ ਫੂਸ ਦੀ ਅੱਗ ਵਾਂਗ ਛੱਤਣੀ ਚੜ੍ਹਦੀ ਗਈ, ਬਾਰ ਬਾਰ ਇਸੇ ਗੱਲ 'ਤੇ ਡੰਡ ਪਾਉਣ ਲੱਗੀ, ਅਸੀਂ ਮਸਾਂ ਵੇਖਿਆ ਤਾਂ ਪਹਿਲਾਂ ਹੀ ਤਪੀ ਮਹਿੰਦਰੋ ਨੇ ਇੰਨਾ ਕੁ ਕਹਿ ਦਿੱਤਾ, ਕੁੜੇ ਜੇ ਤੁਸੀਂ ਮਸਾਂ ਵੇਖਿਆ ਅਸੀਂ ਸਿੱਟੇ ਤਾਂ ਨਹੀਂ, ਵੀਰ ਪੁੱਤ ਤਾਂ ਸਾਰੇ ਜੱਗ ਨੂੰ ਇੱਕੋ ਜਿਹੇ ਪਿਆਰੇ ਹੈ, ਕੀ ਹੋ ਗਿਆ ਜੇ ਖੇਡ ਦੇ ਜਵਾਕ ਲੜ ਪਏ ਤਾਂ? ਤੇਰੇ ਭਾਅ ਦੀ ਨਹੀਂ ਕੁਛ ਹੋਇਆ ਹੋਣਾ? ਨਹੀਂ, ਉੱਤੋਂ ਤਾਂ ਮੈਂ ਆ ਕੇ ਲਾਇਆ, ਹੈਂ ਯੱਦੀ ਹੋਈ ਹੈ ਇੱਕੋ ਜਿਹਿਆਂ ਦੀ, ਰਗਾਂ ਤਾਂ ਮੈਂ ਛੁਡਾਈਆਂ ਆ ਕੇ ਜੇ ਮੁੰਡਾ ਮਰ ਜਾਂਦਾ। ਮਹਿੰਦਰੋ ਨੇ ਉਸਨੂੰ ਇੱਕੇ ਸਾਹੇ ਤਵਿਆਂ ਵਾਲੀ ਮਸ਼ੀਨ ਵਾਂਗ ਬੋਲਦੀ ਨੂੰ ਅਣਗੌਲਦਿਆਂ ਇੰਨੀ ਕੁ ਫੇਰ ਆਖੀ, ਭੈਣੇ ਮੈਥੋਂ ਤਾਂ ਚੁੰਨੀ ਚੁੱਕ ਕੇ ਲੋਕਣੀਆਂ ਵਾਂਗੂ ਲੜਿਆ ਨਹੀਂ ਜਾਂਦਾ, ਜਵਾਕਾਂ ਦਾ ਕੀ ਹੈ, ਇਹ ਤਾਂ ਲੜ ਭਿੜ ਕੇ ਬਿੰਦ 'ਚ ਉਹੋ ਜਿਹੇ ਹੋ ਜਾਂਦੇ ਆ। ਤੂੰ ਕਿਉਂ ਲੜੇ? ਸਾਧੂ ਦੀ ਤੀਵੀਂ ਉਹਦੇ ਵੱਲ ਬਾਂਹ ਉਲਾਰ ਕੇ ਆਈ। ਤੇਰਾ ਮੁੰਡਾ ਤਾਂ ਬਗਾਨੇ ਜਵਾਕਾਂ ਨੂੰ ਫੜ ਕੇ ਕੁੱਟ ਲੈਂਦਾ, ਤੂੰ ਤਾਂ ਚੁੰਨੀ ਚੱਕ ਕੇ ਜਾਂਦੀ ਨਹੀਂ, ਫਿਰ ਮਰਵਾਉਂਦੀਆਂ ਵੀ ਤੇਰੇ ਵਰਗੀਆਂ ਹੁੰਦੀਆਂ, ਬਾਹਲੀਆਂ ਸਿਆਣੀਆਂ। ਜੀ ਤਾਂ ਉਸਦਾ ਬਥੇਰਾ ਕਰਦਾ ਸੀ ਕਿ ਸਾਧੂ ਦੀ ਖਲਪਾੜ ਜਿਹੀ ਤੀਵੀਂ ਨੂੰ ਇਸ ਕੌੜੀ ਗੱਲ ਬਦਲੇ ਸਿੱਧੀਆਂ ਸੁਣਾਵੇ, ਪਰ ਹਰ ਵਾਰੀ ਉਹ ਆਪਣਾ ਪਨਾਹ ਵੇਖ ਕੇ ਚੁੱਪ ਕਰ ਜਾਂਦੀ। ਹੁਣ ਵੀ ਉਸ ਨਾਲ ਲੜਨ ਦੀ ਥਾਂ ਗੋਰੇ ਨੂੰ ਘੂਰਨ ਲੱਗ ਪਈ। ਮੈਂ ਆਣੀਆਂ ਭਲੀ ਭੱਤ ਨਾਲ ਇੱਧਰ ਆ ਕੇ ਪੱਠੇ ਕਰਤਾ ਦੇ, ਨਹੀਂ ਤੇਰੇ ਨਾਲ ਅੱਜ ਉਹ ਹੋਊ ਜਿਹੜੀ ਨਾ ਕਿਸੇ ਨਾਲ ਹੋਣੀ ਹੈ ਨਾ ਹੋਈ ਹੈ। ਪਰ ਗੋਰਾ ਫੇਰ ਪਹਿਲਾਂ ਵਾਂਗ ਮੁੱਢੇ ਮਾਰਨ ਲੱਗ ਪਿਆ ਸੀ। ਔਂਤਾਂ ਦਾ ਕਿਉਂ ਡਹਿ ਡਹਿ ਮਰਦਾ,
ਲੋਕਾਂ ਕੋਲ ਤਾਂ ਬਥੇਰੀ ਜ਼ਮੀਨ ਜਾਇਦਾਦ ਸੜਦੀ ਆ ਮੁਕੱਦਮਿਆਂ 'ਤੇ ਲਾਉਣ ਨੂੰ, ਤੂੰ ਕਿਹੜੇ ਪਿਓ ਦੇ ਮੁਰੱਬੇ ਨੂੰ ਸੰਨ ਲਾਏਗਾ, ਸਾਡਾ ਨਾਂ ਅੰਤ ਲੈ। ਗੋਰਾ ਚਟਕਾਰੀਆਂ ਮਾਰਦਾ ਅਤੇ ਮੋਢੇ ਚੜ੍ਹਾਉਂਦਾ ਅਤੇ ਮਿੱਟੀ 'ਚ ਪੈਰ ਘਸਾਉਂਦਾ ਪਿਛਲ ਖੁਰੀ ਪਰਾਂ ਨੂੰ ਭੱਜ ਤੁਰਿਆ। ਉਹਨੂੰ ਇਹ ਵੀ ਪਤਾ ਸੀ ਘਰ ਨਾ ਜਾਣ 'ਤੇ ਅੱਜ ਉਸਦਾ ਢੂਆ ਜ਼ਰੂਰ ਤੱਤਾ ਹੋਵੇਗਾ, ਪਰ ਪਤਾ ਨਹੀਂ ਉਹਦੇ ਮਨ ਵਿੱਚ ਕੀ ਵੜ ਜਾਂਦਾ। ਜਦੋਂ ਉਹ ਇਉਂ ਘਰੋਂ ਬਾਹਰ ਭੱਜ ਤੁਰਦਾ ਫਿਰ ਚਾਹੁਣ ਦੇ ਬਾਵਜੂਦ ਵੀ ਘਰ ਪੈਰ ਨਾ ਪਾਉਂਦਾ। ਮਹਿੰਦਰੋ ਉਹਨੂੰ ਕਈ ਵਾਰ ਸੱਦਣ ਗਈ ਪਰ ਉਹ ਨਾ ਹੀ ਆਇਆ, ਹਾਰ ਕੇ ਉਸ ਕੁੜੀ ਨੂੰ ਰੋਂਦੀ ਕੁਰਲਾਉਂਦੀ ਨੂੰ ਛੱਡ ਕੇ। ਆਪੇ ਰੁੱਗ ਧਰ ਧਰ ਦੋ ਢਾਈ ਟੋਕਰੀਆਂ ਕੁਤਰ ਕੇ ਪਸ਼ੂਆਂ ਨੂੰ ਤੂੜੀ ਵਿੱਚ ਰਲਾਈਆਂ। ਉਂਝ ਇੰਨੀ ਦਿਨੀ ਨਿਰੀ ਚਰੀ ਹੀ ਪਾਉਂਦੇ ਸਨ। ਸਵੇਰ ਵਾਲੇ ਗੋਹੇ ਵਿੱਚੋਂ ਅਜੇ ਇੱਕ ਟੋਕਰਾ ਬਾਹਰ ਰੂੜੀ ਉੱਤੇ ਸੁੱਟਣ ਵਾਲਾ ਰਹਿੰਦਾ ਸੀ, ਪਰ ਪਸ਼ੂਆਂ ਨੇ ਕਿੱਲਿਆਂ ਉੱਤੇ ਗੇੜੇ ਦੇ ਹੋਰ ਗੱਡਣ ਕਰ ਦਿੱਤੀ ਸੀ। ਹਨੇਰੇ ਪਏ ਤੋਂ ਗਿੰਦਰ ਖੇਤੋਂ ਚਰੀ ਦੀ ਇੱਕ ਹੋਰ ਭਰੀ ਲੈ ਕੇ ਆਇਆ। ਛੋਟੇ ਕੱਦੂ ਦੇ ਪੱਟਾਂ 'ਚ ਕੁੜੀ ਸੱਪ ਵਾਂਗ ਮੇਲੀ ਜਾਂਦੀ ਸੀ। ਮਹਿੰਦਰੋ ਚੁੱਲ੍ਹੇ ਮੂਹਰੇ ਬੈਠੀ ਕੱਚੀਆਂ ਪਿੱਲੀਆਂ ਰੋਟੀਆਂ ਲਾ ਰਹੀ ਸੀ। ਉਹ ਕਿੱਥੇ ਹੈ? ਗਲ ਚੜ੍ਹਿਆ ਕੰਮ ਵੇਖ ਕੇ ਗਿੰਦਰ ਨੇ ਹਰਖ ਰੋਕਦਿਆਂ ਪੁੱਛਿਆ। ਉਹ ਫਿਰਦਾ ਪਾਲਾ ਸਲਾਮੀ, ਅੱਜ ਦੇਖ ਲੈ ਤੀਏ ਪਹਿਰ ਤੋਂ ਘਰ ਨਹੀਂ ਵੜਿਆ, ਪੱਠੇ ਕੁਤਰਨ ਵਾਲੇ ਪਏ ਹੈ, ਮੈਂ ਦੱਸ ਕੀ ਕਰਾਂ, ਕਿੱਧਰ ਕਿੱਧਰ ਹੋਵਾਂ। ਨਾ ਬਾਹਰ ਕੀ ਉਹ ਬੇਬੇ ਦੇ ਫੇਰੇ ਦਿੰਦਾ, ਜਾ ਕੇ ਪੁੱਛ ਲੈ ਬੇਬੇ ਦੇ ਦਿੰਦਾ ਹੈ ਕਿ। ਅਗਲੀ ਗੱਲੇ ਭੂਆ ਦੇ ਵਾਲੀ ਉਹ ਰੋਕ ਗਈ। ਜਦੋਂ ਗਿੰਦਰ ਅੱਕਿਆ ਥੱਕਿਆ ਬੋਲਦਾ ਤਾਂ ਹਮੇਸ਼ਾ ਗੱਲ ਇੱਥੋਂ ਹੀ ਸ਼ੁਰੂ ਕਰਦਾ। ਜੇ ਉਹ ਅੱਗੋਂ ਵਾਰ ਉਤਾਰੇ ਲੈਂਦੀ ਤਾਂ ਹਿੱਸੇ ਬਹਿੰਦਾ ਛਾਂਦਾ ਉਹਨੂੰ ਵੀ ਮਿਲ ਜਾਂਦਾ, ਨਹੀਂ ਗਾਲਾਂ ਤਾਂ ਕਿਧਰੇ ਜਾਂਦੀਆਂ ਹੀ ਨਾ। ਹੁਣ ਵੀ ਉਸੇ ਤਰ੍ਹਾਂ ਮਾਵਾਂ ਭੈਣਾਂ ਦੀਆਂ ਗਾਲਾਂ ਉਹਨੂੰ ਅਤੇ ਗੋਰੇ ਨੂੰ ਦਿੰਦਾ ਬਾਹਰ ਬੀਹੀ ਵਿੱਚ ਚਲਾ ਗਿਆ। ਗਲੀ ਵਿੱਚ ਪਤਲੇ ਹਨੇਰੇ ਤੋਂ ਛੁੱਟ ਡਾਲ ਵੀ ਨਹੀਂ ਦਿਸਦਾ ਸੀ। ਸ਼ਿਪ ਦੀ ਵੰਨੀ ਵਾਲੇ ਮੋੜ ਉੱਤੇ ਉਸ ਨਿੱਕੇ ਨਿਆਣਿਆਂ ਦਾ ਨਿੰਮਾ ਜਿਹਾ ਰੌਲਾ ਸੁਣਿਆ ਤੇ ਮਗਰੋਂ ਹਾਸੜ। ਉਸ ਪੂਰਾ ਜ਼ੋਰ ਲਾ ਕੇ ਹਾਕ ਮਾਰੀ, ਓਏ ਗੋਰਿਆ ਓਏ। ਮੋੜ ਤੇ ਉਸੇ ਤਰ੍ਹਾਂ ਹਾਸੜ ਮੱਚੀ ਜਾਂਦੀ ਸੀ। ਬਿੰਦ ਕੋ ਹੋਰ ਉਡੀਕਿਆ, ਦੋ ਤਿੰਨ ਹੋਰ ਆਵਾਜ਼ਾਂ ਮਾਰੀਆਂ, ਮਗਰੋਂ ਸੁੱਤੇ ਸਿੱਧ ਚੜ੍ਹਦੀ ਵੱਲ ਤੁਰ ਪਿਆ। 10 ਕਦਮਾਂ ਫਿਰਨੀ ਵੱਲ ਜਾਂਦੀ ਟੇਢੀ ਬੀਹੀ ਵਿੱਚ ਉਸ ਕਿਸੇ ਨਿਆਣੇ ਦੇ ਪੈਰਾਂ ਦੀ ਦਗੜ ਦਗੜ ਸੁਣੀ। ਬਿਨਾਂ ਸੋਚੇ ਸਮਝੇ ਗਿੰਦਰ ਵੀ ਉੱਧਰ ਨੂੰ ਨੱਠ ਉੱਠਿਆ। ਵੱਡੀ ਫਿਰਨੀ ਤੋਂ ਉਰੇ ਹੀ ਉਸ ਗੋਰੇ ਨੂੰ ਪਿਛਲੇ ਪਾਸਿਓਂ ਗੁਲਾਮੇ ਤੋਂ ਫੜ ਲਿਆ। ਖਲੋਤਾ ਮਗਰੋਂ ਪਹਿਲਾਂ ਚਪੇੜਾਂ ਮੁੱਕੀਆਂ ਤੇ ਲੱਤਾਂ ਨਾਲ ਉਸ ਨੂੰ ਕੁੱਟਣ ਲੱਗ ਪਿਆ। ਉਸੇ ਤਰ੍ਹਾਂ ਘਸੀਟ ਕੇ ਘਰ ਲਿਆਇਆ ਤਾਂ ਮਹਿੰਦਰੋ ਗੋਰੇ ਨੂੰ ਕੌੜਾ ਫਿੱਕਾ ਆਖ ਰਹੀ ਸੀ। ਫਿਰ ਖਬਰੇ ਗਿੰਦਰ ਨੂੰ ਕੀ ਸੁਦਾ ਕੁੱਦਿਆ, ਉਹ ਪ੍ਰਾਣੀ ਚੁੱਕ ਸਾੜ ਸਾੜ ਮੁੰਡੇ ਦਾ ਪਿੰਡਾ ਸੂਤ ਸਿੱਟਿਆ। ਗੋਰੇ ਨੇ ਚਾਂਗਰਾ ਮਾਰ ਮਾਰ ਹਾਲ ਦੁਹਾਈ ਪਾ ਦਿੱਤੀ। ਚੀਕਾਂ ਮਾਰਦਾ ਗੋਰਾ ਆਪਣੀ ਬੀਬੀ ਵੱਲ ਭੱਜਿਆ ਤਾਂ ਮਹਿੰਦਰੋ ਨੇ ਬਿੱਲੀ ਵਾਂਗ ਸਾਹਮਣੇ ਡੁਸਕਦੇ ਅਤੇ ਗਿੰਦਰ ਵੱਲ ਝਾਕਦੇ ਗੋਰੇ ਵੱਲ ਵੇਂਹਦਿਆਂ ਚਿਲਕਵੀਂ ਆਵਾਜ਼ 'ਚ ਆਖਿਆ, ਹੁਣ ਚੰਗਾ ਕੁੱਤੇ ਦਾ ਹੱਡ ਨਾ ਹੋਵੇ ਤਾਂ ਮੈਂ ਦੁਪਹਿਰ ਦੀ ਪਿੱਟੀ ਜਾਂਦੀ ਹੈ। ਬਈ ਗੋਰਿਆ ਆ ਜਾ ਪੁੱਤ, ਪੱਠੇ ਕਤਰਾ ਦੇ। ਪਰ ਗੋਰਾ ਤਾਂ ਚੜ੍ਹ ਸਮਾਨ ਗਿਆ, ਹੁਣ ਭੱਜ ਕੇ ਵਿਖਾ ਪਤੰਦਰ ਮੂਹਰੇ, ਜੇ ਕੱਚੇ ਨੂੰ ਨਾ ਖਾ ਜੇ। ਹੰਝੂ ਅੱਟੀਆਂ ਅੱਖਾਂ ਨਾਲ ਗੋਰਾ ਆਪਣੇ ਬਾਪੂ ਦੇ ਸੁੱਕੇ ਤਾਂਬੜ ਵਰਗੇ ਸਰੀਰ ਵੱਲ ਵੇਂਹਦਾ ਡੁਸਕੀ ਜਾਂਦਾ ਸੀ। ਅੱਗੋਂ ਗਿੰਦਰ ਨੇ ਪੱਠੇ ਉਵੇਂ ਸਾਬਤੇ ਪਏ ਵੇਖੇ, ਉਸ ਕਚੀਚੀ ਵੱਟਦਿਆਂ ਧਾ ਕੇ ਮੁੰਡੇ ਦੇ ਇੱਕ ਹੋਰ ਪ੍ਰਾਣੀ ਧਰ ਦਿੱਤੀ। ਗੋਰੇ ਨੇ ਹਾਏ ਹੋਏ ਮਰ ਗਿਆ ਓਏ ਬਾਪੂ ਆਖਦਿਆਂ ਲੇਰਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਹੁਣ ਮਾਰ ਹੀ ਸੁੱਟਣਾ ਤੂੰ। ਮਹਿੰਦਰੋ ਨੇ ਰੋਟੀਆਂ ਰਾੜਨੀਆਂ ਥਾਂ ਛੱਡ ਕੇ ਗੋਰੇ ਨੂੰ ਬੁੱਕਲ 'ਚ ਲੈ ਲਿਆ। ਹੁਣ ਵੜ ਜਾ ਆਪਦੀ ਮਾਂ ਦੀ, ਕਿਉਂ ਭੌਂਕੀ ਜਾਂਦਾ? ਮਹਿੰਦਰੋ ਨੇ ਪ੍ਰਾਣੀ ਹੱਥ 'ਚ ਫੜੀ ਖਲੋਤੇ ਗਿੰਦਰ ਨੂੰ ਜਿਵੇਂ ਝਿੜਕਿਆ, ਪਰ ਉਹ ਅਜੇ ਵੀ ਝਈਆਂ ਭਰ ਰਿਹਾ ਸੀ। ਗੋਰਾ ਅਜੇ ਵੀ ਰੋਈ ਜਾਂਦਾ ਸੀ, ਉਸਦੀ ਬੀਬੀ ਅੱਖਾਂ ਭਰ ਕੇ ਕੁਝ ਨਾ ਕੁਝ ਬੋਲੀ ਜਾਂਦੀ ਸੀ। ਉਦੋਂ ਹੀ ਮਲਾਗਰ ਸਿਉਂ ਦਾ ਮੁੰਡਾ ਪਾੜਾ ਬਾਰ ਖੋਲ੍ਹ ਕੇ ਆ ਗਿਆ। ਉਹਦੇ ਗਲ ਨਵੇਂ ਪਾੜੂ ਫੈਸ਼ਨ ਦਾ ਕਮੀਜ਼ ਪਜਾਮਾ ਪਾਇਆ ਹੋਇਆ ਸੀ ਅਤੇ ਸਿਰ ਨੰਗਾ। ਕੀ ਗੱਲ ਹੈ ਯਾਰ, ਇੰਨੀ ਕੁ ਮੁੰਡੇ ਦੀ ਖੱਲ ਉਧੇੜਨ ਲੱਗਿਆ? ਕਰੇ ਕੀ ਯਾਰਾ, ਗਿੰਦਰ ਨੇ ਉਸ ਵੱਲ ਵੇਖਦਿਆਂ ਪੁਰਾਣੀ ਖੂੰਜੇ 'ਚ ਸਿੱਟ ਦਿੱਤੀ। ਮੈਂ ਸਵੇਰ ਦਾ ਖੇਤ ਮਰਦਾ, ਜਵਾਕ ਖੇਤ ਜਾਵੇ, ਚਾਹ ਰੋਟੀ ਲੈ ਜੇ, ਆਉਂਦਾ ਥੱਬੀ ਪੱਠੇ ਚੁੱਕੀ ਜਾਵੇ,
पर इन्हें मेरे साले दे ने मेरे हथों मरना है। आह मरना है, गोरे की बीबी ने छेती दे के जिमें अपने घर वाले नू झड़किया। टुट जान एहो जे दे हथ जिन्हां नू घूरना ही नहीं आउंदा, जदों घूरू डंडा फड़ लू। फिर हुबकी हुबकी रोंदे गोरे नू पलोसदियां मोह भिजी आवाज विच आख्या, ना बस रो ना, मैं तैनू बथेरा पिटदी हां बई कल जोगिया, ना तू मैनू तपाया कर पर कानू, मैनू तो समझदा ही कुछ नहीं, जदों पतंदर आउंदा फिर पानी बन जांदा है, पानी नहीं बन जांदा। इन्ना ना कुटिया कर, बच्चे दे मन ते बुरा असर पैंदा है। पाड़े ने अपनी जानी सियाणी गल कीती, कानू कुट्टी दा यार मल्लो मल्ली तत चढ़ाउंदा है। गिंदर ने पाड़े नू मोड़ दिता, ये तो मेरा साला अपने आप कुट खांदा है, नहीं आया कि तेरा साला किवें बन जू। महेंद्रो तमकी, फिर गिंदर महेंद्रो नू कुदाड़ के पै गया, तेरी पूछ पूछ ने कुत्तिए सिर चढ़ाया है, फिर खसम नाल समझिया कर, मेरे कोल क्यों बुकदी हुन्नी है, किवें भैण दिने दा बुक्कल च वड़िया बैठा है, इहदा थण चुंगला है। मैं तां कुत्ती आपे आ, जदों थे होने मापिया ने फूकती इत्थे, वस पा दी तेरे, चल मैं तां बनिया कट्टण नू फस गई सी, इन्हां दुष्टां ने कानू जमना सी मेरे, ओ उजड़ जाने चाचे नू मैं तां आनी है, मंगदे नू टुक ना थ्यावे, मैनू फूक के आप किहड़ा सुख सौंगा। महेंद्रो तपी हुई किन्ना चिर रिजदी रही, गिंदर महेंद्रो वल एक टक वेंदा रहा, बुड़बुड़ करदा रहा। पाड़े ने चौंतरे दे नेड़े हो के गोरे नू बाहू फड़ के अपने कोल कर लिया। गोरा अपने सज्जे हथ दियां उंगलां नू खब्बे नाल फड़ी खलोता सी, तू तां यार मारन लग्या ऊ ही नहीं वेखदा। पाड़े ने मुंडे दा पंजा अपने हथ च पलोसदियां सियाणा बणदियां आख्या, देखा तां सट वजी इहदे ते। हाँ, मुंडा अजे भी डुसकी जांदा सी, घूरना तां ऊ ही नहीं आउंदा दुष्टेवे नू। फाड़ कर दी रोटी महेंद्रो ने रोटियां दे तहे ते रखी ते फिर छेती दे के उठ के मुंडे दा पंजा अपने हथ च फड़ लिया। ऐ प्राणी फड़ के कसाईयां वांगू रहिंदा है, फिर अग्गा पिछा किहड़ा वेखदा है, फिर भी जवाक है, तू घूर लफड़ मार, सोटी दा की राह है। इन्हां कौड़ियां गल्लां दा जवाब भी गिंदर ने नहीं दिता, नहीं वो अगे वो महेंद्रो नूं मूँह नहीं खोलण दिंदा सी। पाड़े ने वेख्या जिवें वह पंजा घुट दे मुंडे नूं वेख के सहम गया सी, फिर वह गोरे नूं उरे आवे कह के सद्या। मुंडा डरदा डरदा रीरी करदा पंजा घुटदा उहदे कोल आ गया। गिंदर उहदा हथ अपने खरवे जिहे हथ च लैंदिआं आप मुहारे बोलण लग पिया, साल्या तैनूं 20 वारी आख्या बई ना तूं ऐं करिआ कर, जदों तैनूं असीं कहिंदे आ बिंदर कम करा दे फिर खेड लईं, कोई ना अजे न्याणा है। पाड़े ने फिर उही गल कीती, खेडण नूं जी कर ही आउंदा है कि अठा नौवां वरिआं दा तां मसा होणा है, पर थोड़ा कड़ा जी करदा बई जवाकां नूं वंझ ते टंगो, मारे तां कलापिआं ने। उही तां गल है यार, गोरे दे बापू दा जिवें दिल वध गिआ सी, ऐं आपदे न्याणिआं दा वी कोई वैरी हुंदा है। देख खाण पीण नूं इन्हां नूं नहीं कदे हटकिआ होड़िआ, कल थोड़े घरदिआं ने खरबूजे लए, ये आंदे असीं वी लैणे आ, मखिआ लै लो, ऐं कुछ लुको के तां नहीं रखीदा इन्हां तों, पर ये साले ऐसे विगड़े है भी गल्लां ही छड़ दे, कोई ना अजे बच्चे है। पाड़े ने फिर कहा जिवें उहनूं इस गल तों बिना कुछ औड़दा ही नहीं सी, पढ़न ये नहीं जांदे, 2 साल हो गए, तीजी च ही गेड़े खाई जांदा, ऊड़ा आड़ा आउंदा नहीं, उधर मास्टर एडे कुत्ते दे साले है, डक्का ऊ नहीं दवाल। मैं तां सोचदा असीं तां कट्टा छाणदे ही आ, तुसीं तां अपने आप जोगे हो जो, नहीं इत्थे तां वट्टां ही गोतणियां ने, किहड़ा 20-20 घुमा आउंदी है, ओए पढ़ के किहड़ा लैफ्टिनेंट लग जांदे है। पाड़े ने अपनी सुभाविक जिही आवाज़ तों इकदम विगड़दिआं कहा, आए साल स्कूल कालज लखां दी गिणती च पास करी जांदे है, रोजगार दफ्तर च खलोण नूं थां नहीं थिआउंदी, नित हड़तालां मुजारे हुंदे है, पढ़न नूं तां गल जाणे नक ही नहीं करदे। ऐतकी महेंद्रो बोल पई, जे 4 अक्षर पढ़े हुंदे
ਮੌਜਾਂ ਨਾ ਕਰਦੇ। ਨਹੀਂ ਆਹ ਦੇਖ ਲੈ, ਸਾਰੀ ਦਿਹਾੜੀ ਔਤ ਨਪੁੱਤਿਆਂ ਦਾ ਗੋਹਾ ਹੀ ਨਹੀਂ ਮੁੱਕਦਾ ਬਈ ਮੁੱਕਦਾ ਹੋਵੇ। ਕਦੇ ਮਹਿੰਦਰੋਂ ਬੋਲਣ ਲੱਗ ਪੈਂਦੀ, ਕਦੇ ਗਿੰਦਰ, ਪਰ ਗੋਰਾ ਅਜੇ ਵੀ ਹੌਂਕੇ ਭਰ ਰਿਹਾ ਸੀ। ਇਸ ਤਰ੍ਹਾਂ ਵਿਦਿਆਰਥੀਓ, ਪਹਿਲੇ ਕਾਂਡ ਵਿੱਚੋਂ ਕੁਝ ਨੁਕਤੇ ਉੱਭਰ ਕੇ ਸਾਹਮਣੇ ਆਉਂਦੇ ਹਨ, ਜਿਵੇਂ ਹੇਠਲੇ ਮੱਧ ਵਰਗੀ ਪਰਿਵਾਰ ਆਪਣੀਆਂ ਆਰਥਿਕ ਤੰਗੀਆਂ ਤੁਰਸ਼ੀਆਂ ਕਰਕੇ ਚਿੜਚਿੜੇ ਸੁਭਾਅ ਦੇ ਮਾਲਕ ਬਣ ਜਾਂਦੇ ਹਨ। ਆਰਥਿਕ ਕਮਜ਼ੋਰੀ ਬੱਚਿਆਂ ਦਾ ਬਚਪਨ ਖੋਹ ਲੈਂਦੀ ਹੈ। ਔਰਤ ਨੂੰ ਦੂਹਰੇ ਹਾਸ਼ੀਏ ਦਾ ਸ਼ਿਕਾਰ ਹੋਣਾ ਪੈਂਦਾ ਹੈ। ਪਹਿਲਾ ਹਾਸ਼ੀਆ ਗਰੀਬ ਹੋਣ ਦੇ ਰੂਪ ਵਿੱਚ ਅਤੇ ਦੂਸਰਾ ਹਾਸ਼ੀਆ ਔਰਤ ਹੋਣ ਦੇ ਰੂਪ ਵਿੱਚ। ਆਰਥਿਕ ਪੱਖੋਂ ਕਮਜ਼ੋਰ ਮਾਪੇ ਵੀ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੀ ਕਾਮਨਾ ਕਰਦੇ ਹਨ। ਵਿਦਿਆਰਥੀਓ, ਦੂਜੇ ਕਾਂਡ ਦਾ ਆਡੀਓ ਰੂਪ ਜਲਦੀ ਹੀ ਪੇਸ਼ ਕੀਤਾ ਜਾਵੇਗਾ। ਧੰਨਵਾਦ।